ਕਿੱਥੋਂ ਚੱਲੇ ਕੀ ਇਤਿਹਾਸ ਆਖਦਾ ਛੰਦਾਂ ਵਿੱਚੋਂ ਛੰਦ ਗੁਰਦਾਸ ਆਖਦਾ ਤੂਰ ਭਾਈਚਾਰੇ ਵਿੱਚੋਂ ਜਗੀ ਜੋਤ ਦੀ ਅੱਜ ਗੱਲ ਕਰਦਿਆਂ ਖੋਸਾ ਗੋਤ ਦੀ ਨਾਮ ਰਣਧੀਰ ਸੀ ਵਢੇਰਾ ਖੋਸਿਆਂ ਦਾ ਓਏ ਜੀਤੂ ਐਡਾ ਬਣ ਗਿਆ ਘੇਰਾ ਖੋਸਿਆਂ ਦਾ ਦਿੱਲੀ ਨਹੀਂ ਸੀ ਰਹੀ ਤੂਰਾਂ ਦੇ ਭਰੋਸਿਆਂ ਦੀ ਖੁੱਸ ਗਿਆ ਰਾਜ ਅੱਲ ਪੈ ਗਈ ਖੋਸਿਆਂ ਦੀ ਬਾਰਵੀਂ ਸਦੀ 'ਚ ਕਹਿੰਦੇ ਦਿੱਲੀ ਛੱਡਤੀ ਓਏ ਆ ਕੇ ਪੰਜਾਬ ਵਿੱਚ ਮੋੜੀ ਗੱਡਤੀ ਮਾਝੇ ਅਤੇ ਦੁਆਬੇ ਵਿੱਚ ਘੱਟ ਸੁਣੀ ਦੇ ਮਾਲ ਵਿੱਚ ਬਹੁਤੇ ਖੋਸੇ ਜੱਟ ਸੁਣੀ ਦੇ ਖੋਸਾ ਰਣਧੀਰ ਸਤਲੁਜ ਵਹਿਣ 'ਤੇ ਓਏ ਮੋਗੇ ਵਿੱਚ 12 ਪਿੰਡ ਇੱਕੋ ਲੈਣ 'ਤੇ ਮੁਗਲਾਂ ਦੇ ਸਾਹਮਣੇ ਸੀ ਸ਼ੇਰ ਬੁੱਕਦਾ ਲਾਲ ਸਿੰਘ ਖੋਸਾ ਨਾ ਝੁਕਾਇਆ ਝੁਕਦਾ ਰੋ ਰੀਤਾਂ ਸਭੇ ਵਿਸ਼ਵਾਸ ਇੱਕੋ ਆ ਓਏ ਤੂਰ ਖੋਸਿਆਂ ਦਾ ਇਤਿਹਾਸ ਇੱਕੋ ਆ ਖੁਸ਼ੀ ਮੌਕੇ ਇਲਾਂ ਨੂੰ ਹੈ ਰੋਟੀ ਪਾਉਣ ਦੀ ਵਿਆਹ 'ਚ ਰਸਮ ਤੱਕਲਾ ਛਪਾਉਣ ਦੀ ਮਾਘ ਮਹੀਨੇ ਖੋਸੇ ਦੂਰੋਂ ਦੂਰੋਂ ਆਉਂਦੇ ਨੇ ਖੋਸਾ ਰਣਧੀਰ ਪਿੰਡ ਮੇਲਾ ਲਾਉਂਦੇ ਨੇ ਡਾਲਰਾਂ 'ਚ ਖੇਡਦੇ ਜੋ ਬਾਹਰ ਵੱਸਦੇ ਖੋਸੇ ਕਈ ਸਮੁੰਦਰਾਂ ਤੋਂ ਪਾਰ ਵੱਸਦੇ ਐਵੇਂ ਥਾਂ ਥਾਂ 'ਤੇ ਨਹੀਂ ਲਾਉਂਦੇ ਯਾਰੀਆਂ ਜਿੱਥੇ ਲਾਉਂਦੇ ਦਿਲ ਤੋਂ ਨਿਭਾਉਂਦੇ ਯਾਰੀਆਂ ਛੇਤੀ ਲਾ ਲੈਂਦੇ ਦਿਲ ਉੱਤੇ ਰੋਸੇ ਨੂੰ ਔਖਾ ਹੈ ਗੁਰਦਾਸ ਹੋਏ ਮਨਾਉਣਾ ਖੋਸੇ ਨੂੰ ਚੁਣ ਚੁਣ ਸ਼ਬਦ ਪਰੋਏ ਬੰਦ 'ਚ ਖੋਸਾ ਗੋਤ ਸੰਧੂ ਨੇ ਸੁਣਾਤਾ ਛੰਦ 'ਚ ਖੋਸਾ ਗੋਤ ਸੰਧੂ ਨੇ ਸੁਣਾਤਾ ਛੰਦ 'ਚ।